ਅੱਜ ਅਸੀਂ ਸੈਂਟਲੈਟ ਕਲੋਨੀ ਥਾਣੇ ਵਿੱਚ SHO ਸਾਹਿਬ ਕੋਲ ਆਏ ਹੈਗੇ ਆ ਤੇ ਉਹਨਾਂ ਨੂੰ ਅਸੀਂ ਇਹ ਕਿਹਾ ਕਿ ਜੋ ਕੋਰਟ ਦੀ ਤਰਫੋਂ FIR ਦਰਜ ਹੋਈ ਆ ਉਹਦੇ ਤੇ ਤੁਸੀਂ ਅੱਜ ਤੱਕ ਕੀ ਕੀਤਾ ਹੈਗਾ, ਕਿਉਂਕਿ SHO ਸਾਹਿਬ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਹੈ ਕਿ 2-3 ਦਿਨ ਦੇ ਵਿੱਚ ਅਸੀਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਵਾਂਗੇ। ਜਿਹੜਾ ਪਰਮਜੀਤ ਸਿੰਘ ਸਰਨਾ ਦੋਸ਼ੀ ਹੈ ਉਹਨੂੰ ਅਸੀਂ ਜ਼ਰੂਰ ਅਰੈਸਟ ਕਰਾਂਗੇ। ਨਾਲ ਹੀ ਮੈਂ ਇਹ ਚਾਹੁੰਦਾ ਕਿ ਇਹਦੀ ਜੋ ਇਨਕੁਆਇਰੀ ਹੈ CBI ਤੇ ਹੋਏ ਤੇ ਇਹਦਾ ਜੋ ਪਾਸਪੋਰਟ ਹੈ ਉਹ ਜ਼ਬਤ ਕੀਤਾ ਜਾਏ।